अस्सलाम वालेकुम जी। साढ़े कोल इस टाइम शाह इकबाल पाशाह साहब मौजूद ने, इन्हां कोलों दो तीन जिहड़े माशरे दे मुतलक सवाल जवाब करांगे। अस्सलाम वालेकुम जी। वालेकुम अस्सलाम पाशाह जी, की हाल है तुहाडा? ठीक ठाक हो? अल्लाह दा शुक्र है जी, खैर भाई। अच्छा जी, सब तो पहला जिहड़ा सवाल है मेरा, वो बड़ा अजकल यानी कि रूटीन वाइज सवाल होएगा, जिहड़ी शादी आ उस तों पहले बंदे दा की हाल हुंदा है ते उस तों बाद की हाल हुंदा है? देखो जी शामी भाई, जिहड़ी ना शादीशुदा जिंदगी आ ते गैर शादीशुदा दा फर्क ये आ वी जिहड़ा व्याह वा वो खोता ते जिहड़ा कुवारा वा वो घोड़ा। वो जिद्दां किसे बंदा सी ना कोई, उहने चंगी मोछ मेरे को रखी ते चादर जमीन ना खींदी फिरनी ते लाड़ा ऐ छड्डे होणे, वो कदे घरदिआं ने देखिआ वी बहुता खराब आ ते उहनां ने व्याह कर दित्ता। वो पिंडों चला गया, कोई दसी किसाली आया तो अड्डे उतरिया, दो न्याणे मोढ़े ते एक बगले चकिया ते वो चादर भी पार्टी जी दे अगे तेरे का बंदा टकर गया। उन्हें कहा यार मी दिया किधर गए वो जवानी दे टाणे, तो बुढ़ी वाल उंगल करके कहिंदा जिहड़ी पिछे नेरी आउंदी इहने भन दित्ते। ये जिंदगी असल ते हैगी आ कुवारिआं दी। हाँ जी, ते तुसीं यकीन कर लो जदों व्याहिआ गया ना खोते तों भैड़ा हाल हो जांदा बंदे दा, बंदा सोचा ही नहीं मुकदियां, इधरों सोच इधरों सोच इधरों सोच, तो वो तो हैगी जी बहार की जिंदगी, क्या बात आ। हाँ जी, नाले जड़े कहंदे आ कि शादी तो बाद ही जिंदगी तो बड़ी अच्छी तो बहुत चंगी होंदी है, बड़े लोग ये कहंदे आ। देखो जी जिहदे कोल तो चार रुपये होंदे आ उहदी तो शादी तो बाद ही बहुत चंगी हुंदी है। हाँ जी, तो जिहड़े गरीब दिहाड़ीदार हुंदे आ उहनां दीआं उदां पंजां चौं महीनां बाद चला जांदीआं गुस्से हो के, क्यों किसे दी हांडी रोटी नहीं पूरी हुंदी, बर्बादियां हो जांदियां, घरां बर्बाद, लड़ाई झगड़े। ਹੁਣ ਤੁਸੀਂ ਹਾਲਾਤ ਵੇਖ ਲਓ ਕੀ ਕਿਸੇ ਨੇ ਪੂਰਾ ਕਰਨਾ ਤੇ ਕੀ ਕਿਸੇ ਨੂੰ ਦੇਣਾ। ਬਿਲਕੁਲ, ਜ਼ਿੰਦਗੀ ਤੇ ਭਾਈ ਹੁਣ ਇਸ ਵਕਤ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਯਾਨੀ ਜ਼ਿੰਦਗੀ ਉਸ ਬੰਦੇ ਦੀ ਆ ਜਿਹਦੇ ਕੋਲ ਖੁੱਲਾ ਪੈਸਾ। ਸਹੀ ਹੈ, ਕਿਉਂਕਿ ਦੂਏ ਬੰਦੇ ਦੇ ਤਾਂ ਹਾਲਾਤ ਹੀ ਨਹੀਂ ਰਿਹਾ ਕੁਛ ਵੀ, ਹਿਸਾਬ ਲਾ ਲਓ ਵੀ ਕਿੰਨਾ ਮਸਲਾ ਬਣ ਗਿਆ ਰਹਿਣਾ। ਹਾਂਜੀ ਹਾਂਜੀ, ਜੀਣਾ ਹੀ ਔਖਾ ਹੋ ਗਿਆ। ਬਿਲਕੁਲ, ਅਤੇ ਜਿਹੜੀ ਆ ਨਿਗਰਾਨ ਹਕੂਮਤ ਆਈ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਮਹਿੰਗਾਈ ਹੋ ਰਹੀ ਹੈ ਜਾਂ ਨਿਗਰਾਨ ਹਕੂਮਤ ਦੀ ਕਾਰਕਰਦਗੀ ਕੀ ਹੈ ਤੁਹਾਡੇ ਸਾਹਮਣੇ? देखो जी निगरान हुकूमत अल्लाह खैर करे जे तुहाडे हिसाब किताब दे नाल जां आपां सोचिए जे कोई 7-8 महीने होर रह गई। हाँ जी, ते इंशाल्लाह तुहानू दुकानां तों पेट्रोल दी डीजल दी पैकिंग मिलिया करू। पैकिंग 50 रुपए दी, 60 रुपए दी पैकिंग, 150 रुपए दी पैकिंग। अच्छा, क्योंकि 1000-1200 नू इह लीटर होणा। हाँ जी, ते इहदियां फिर निकली गईआं पैकिंगां मिलिया करनगीआं। सही, ते कोशिश उदां दी ਆ ਦੇਖ ਲਓ, ਸਾਈਕਲ ਹੁਣ 19-20 ਹਜ਼ਾਰ ਦਾ ਹੋ ਗਿਆ ਤੇ ਲੋਕੀ ਖੜੇ ਕਰੀ ਜਾਂਦੇ ਆ ਸਕੂਟਰ, ਉਹ ਕਰਨ ਵੀ ਲੋਕੀ। ਹਾਂਜੀ, ਹਿਸਾਬ ਲਾ ਲਓ ਹੁਣ ਕੋਈ 500 ਰੁਪਈਆ ਸਮਝ ਲਓ ਜਿਹਨੇ ਪੈਟਰੋਲ ਪਵਾ ਲਿਆ ਉਹਦਾ ਗਿਆ, ਤੇ ਉੱਤੋਂ ਮਕੈਨਿਕ ਏਡੇ ਏਡੇ ਖਰੇ ਆ ਮੋਟਰਸਾਈਕਲਾਂ ਦੇ, ਤੁਸੀਂ ਯਕੀਨ ਕਰੋ ਅਗਲਾ ਗੋਜਰੇ ਨੂੰ ਜਾਂਦਾ ਵਾ, ਹਾਂਜੀ ਲੀਟਰ ਪਵਾ ਕੇ ਘਰੇ ਨਹੀਂ ਪਹੁੰਚਦਾ ਤਾਂ ਮੁੱਕ ਜਾਂਦਾ। ਮੁੱਕ ਜਾਂਦਾ, ਕਾਰਾਗਰੀਆਂ ਹੀ ਇੰਨੀਆਂ ਵਾ, ਤੇ ਉਹ ਮਕੈਨਿਕ ਨੇ 10 ਚਗਿੱਦ ਰੱਖੇ ਹੁੰਦੇ ਆ, ਮਕੈਨਿਕ ਆਪ ਇੱਦਾਂ ਪਿਆ ਹੁੰਦਾ ਵਾ ਜਿੱਦਾਂ ਬੋਤਲ ਲਵਾਹੀ ਹੁੰਦੀ ਹੈ, ਅਤੇ ਉਹ ਚਗਿੱਦਾਂ ਨੂੰ ਫੜਾਏ ਆ, ਉਹ ਕਹਿੰਦਾ ਚੱਕ ਦਿਓ ਕੰਮ, ਉਹ ਕਿਸੇ ਦਾ ਪੁੱਠਾ ਕਰੀ ਜਾਂਦੇ, ਕਿਸੇ ਦਾ ਸਿੱਧਾ ਕਰੀ ਜਾਂਦੇ ਆ, ਦੇ ਤੇਰੇ ਦੀ, ਉਹਨਾਂ ਨੂੰ ਕੀ ਪਤਾ ਕਾਰਾਗਰੀ ਕੀ ਹੈ। ਬਿਲਕੁਲ, ਸਹੀ ਗੱਲਾਂ ਤੁਹਾਡੀਆਂ। ਅਤੇ ਮਤਲਬ ਅੱਜ ਕੱਲ੍ਹ ਜਿਹੜੇ ਹਾਲਾਤ ਜਾ ਰਹੇ ਨੇ ਮਾਸ਼ਰਾ, ਮਤਲਬ ਜਿਹੜੇ ਲੋਕ ਨੇ ਰੂਟੀਨ ਵਾਇਜ਼ ਜਿਹੜਾ ਕੰਮ ਆਪਣਾ ਕਰਦੇ ਨੇ ਉਹ ਕਿੱਧਰ ਜਾਣ, ਗਰੀਬ ਆਵਾਮ ਜਾਂ ਜਿਹੜੀ ਬਿਜਲੀ ਦੇ ਬਿੱਲ ਹੀ ਦੇਖ ਲਓ ਤੁਸੀਂ ਕਿੰਨੇ ਜ਼ਿਆਦਾ ਆਏ ਨੇ, ਜਿਹੜਾ ਹਰ ਮਹੀਨੇ ਤੁਸੀਂ ਦੇਣਾ ਹੀ ਦੇਣਾ ਬਿਜਲੀ। ਤੇ ਹੁਣ ਮੇਰੇ ਖਿਆਲ ਦੇ ਵਿੱਚ ਕਈਆਂ ਇਲਾਕਿਆਂ 'ਚ ਤੁਸੀਂ ਦੇਖਣ ਡਏ ਆ, ਅਗਲੇ ਕਹਿੰਦੇ ਖੰਭੇ ਪੁੱਟ ਕੇ ਲੈ ਜਾਓ। ਹਾਂਜੀ, ਵੀ ਰੱਖਣੀ ਕੀ ਆ, ਉਹ ਜਿਨ੍ਹਾਂ ਬੰਦਿਆਂ ਦੇ ਸੋਲਰ ਪੈਨਲ ਲੱਗੇ ਹੋਏ ਆ, ਸੋਲਰ ਪਲੇਟਾਂ ਲੱਗੀਆਂ ਹੋਈਆਂ, ਉਹਨਾਂ ਦੇ ਵੀ ਇਹੀ ਹਾਲਾਤ ਆ ਬਿੱਲਾਂ ਦੇ, ਜਿਨ੍ਹਾਂ ਦੇ ਨਹੀਂ ਲੱਗੀਆਂ ਉਹਨਾਂ ਦੇ ਵੀ ਇਹੀ ਹਾਲਾਤ ਆ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਗਾ। ਬਿਜਲੀ ਤਾਂ ਬਹੁਤ ਮਹਿੰਗੀ ਹੋ ਗਈ ਆ, ਯਾਨੀ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਈ ਬਿਜਲੀ ਇਸਤੇਮਾਲ ਕਰਨੀ, ਯਾਨੀ ਜਿੰਨੇ ਕੁ ਪੈਸੇ ਬੰਦਾ ਕਮਾਵੇ ਇਹਨਾਂ ਨੂੰ ਦੇਈ ਜਾਵੇ, ਬਸ ਇਹਨਾਂ ਨੂੰ ਦੇਈ ਜਾਵੇ, ਤੋ ਕਿਸੇ ਬੰਦੇ ਦੀ ਕੋਈ ਤਵੱਜੋ ਨਹੀਂ ਇਹਦੇ ਵੱਲ ਭਾਈ। ਹਾਂਜੀ, ਕੋਈ ਨਹੀਂ ਗੌਰ ਕਿਸੇ ਦੀ ਵੀ ਇਹਦਾ ਕੀ ਹੁਣ ਕਰੀਏ ਜਾਂ ਕੀ ਬਣਾਈਏ, ਕੋਈ ਇਹੀ 2-3 ਮੁਲਕ ਨੂੰ ਸਹੂਲਤਾਂ ਸੀ ਲੋਕਾਂ ਨੂੰ ਆਵਾਮ ਨੂੰ, ਹਾਂਜੀ ਪਾ ਲਾ ਕੇ ਕੋਈ ਬਲਬ ਲਾ ਬਾਲ ਲਿਆ ਤੇ ਆਪਣੇ ਕੀ ਕਹਿੰਦੇ ਪੱਖੇ 2 ਚਲਾ ਲੈ, ਹਾਂਜੀ ਹਾਂਜੀ, ਕੋਈ ਉਹਦੇ ਤੋਂ ਵੀ ਲੋਕ ਜਾਂਦੇ ਰਹੇ ਵਿਚਾਰੇ। ਬਿਲਕੁਲ, ਤੁਹਾਡੀ ਗੱਲ ਸਹੀ ਹੈ। ਅਤੇ ਜ਼ਿਮੀਂਦਾਰ ਦੀ ਜ਼ਿੰਦਗੀ ਪਹਿਲੇ ਬੜੀ ਚੰਗੀ ਹੁੰਦੀ ਸੀ, ਜਦੋਂ ਡੀਜ਼ਲ ਸਸਤਾ ਸੀ, ਖਾਦ ਜਿਹੜੀ ਸਪਰੇਅ ਆ ਕਾਫੀ ਮੇਰਾ ਖਿਆਲ ਸਸਤੀ ਸੀ, ਅਤੇ ਹੁਣ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖ ਲਓ ਡੀਜ਼ਲ ਦਾ ਰੇਟ, ਖਾਦ ਮਿਲ ਨਹੀਂ ਰਹੀ, ਪੈਸੇ ਨਾਲ ਵੀ ਨਹੀਂ ਮਿਲ ਰਹੀ, ਅਤੇ ਉਸ ਤੋਂ ਬਾਅਦ ਜਿਹੜੇ ਬਾਕੀ ਖਰਚੇ ਨੇ ਉਹ ਲੈਦਾ। ਦੇਖੋ ਜੀ, ਜਿਹੜਾ ਮਾਫੀਆ ਨਾ, ਮਾਫੀਏ ਨੇ ਮੁਲਕ ਦਾ ਖਾਨਾ ਖਰਾਬ ਕਰਤਾ। ਹਾਂਜੀ, ਖਾਦਾਂ ਲਕੋ ਲੈਂਦੇ ਆ, ਤੁਸੀਂ ਆ ਹਿਸਾਬ ਲਾ ਲਓ ਵੀ ਡੀਜ਼ਲ ਵਾਲੇ ਦੇਖ ਲਓ, ਪੈਟਰੋਲ ਵਾਲੇ ਦੇਖ ਲਓ, ਜਦੋਂ ਉਹਨਾਂ ਨੂੰ ਪਤਾ ਲੱਗਾ ਨਾ 20-25 ਰੁਪਈਏ ਵਧਣਾ, ਹਾਂਜੀ, ਉਹਨਾਂ ਨੇ 3 ਦਿਨ ਪਹਿਲਾਂ ਹੀ ਲਕੋ ਲਿਆ, ਬੰਦ ਕਰ ਦਿੱਤਾ ਲੋਕਾਂ ਨੂੰ ਦੇਣਾ। ਲੋਕ ਜਲੀਲ ਲਾਈਨਾਂ 'ਚ ਲੱਗੇ ਹੋਏ, ਬੁਰੇ ਹਾਲਾਤ,
भाई गल पता की आ हाल रहा ही कोई नहीं। तुसी यकीन कर लो भी जिमीदार है जिहड़ा ना हुण लोकी कही जांदे जी आ फलानी जिनस रेट बहुत आ कहिंदे रेट बहुत हो गया जिनस बहुत महंगी होगी। ਤੁਸੀਂ ਯਕੀਨ ਕਰ ਲਓ ਜ਼ਿਮੀਂਦਾਰਾ ਹੋ ਹੀ ਜ਼ੀਰੋ ਗਿਆ ਜ਼ੀਰੋ। ਇੱਧਰ ਤੁਸੀਂ ਡੀਜ਼ਲ ਪੈਟਰੋਲ ਪਾ ਕੇ ਟਰੈਕਟਰ ਦੇ ਵਿੱਚ ਚਲਾ ਕੇ ਉਹ ਅੱਗੇ ਤੁਸੀਂ ਦੇਖਿਆ ਧੜਾਂ ਨੂੰ ਗੇੜੇ ਕਹਿਣਾ ਬੰਦੇ ਬੜੇ ਸ਼ੌਕ ਨਾਲ ਲਾ ਦੇਣਾ ਕਹਿਣਾ ਜ਼ਿਮੀਂਦਾਰ ਦੀ ਧੜ ਪਈ ਯਾਰ ਗੇੜਾ ਲਾ ਦਿਓ ਤੇ ਐਕਾਂ 500-500 ਰੁਪਈਆ ਲੈ ਕੇ ਵੀ ਕੋਈ ਧੜ ਨੂੰ ਗੇੜਾ ਨਹੀਂ ਲਾਉਂਦਾ ਨਹੀਂ ਜਲਾਉਂਦਾ। ਇਹ ਹਾਲਾਤ ਹੋਏ ਆ ਕਿਉਂ ਅਗਲਾ ਵੀ ਹੁਣ ਕੀ ਕਰੇ ਮਜਬੂਰੀ ਬਣ ਗਈ ਅਗਲੇ ਦੀ ਇੱਕ ਤੇ ਉਹ ਇੰਨਾ ਮਹਿੰਗਾ ਦੂਰ ਜਾਣਾ ਫਿਰ ਦੋ ਗੇੜੇ ਲਾਣੇ ਹਾਂਜੀ ਤੇ 2 ਲੀਟਰ ਵੀ ਤੇਲ ਗਿਆ ਤੇ ਤਕਰੀਬਨ 700 ਰੁਪਏ ਦਾ ਬਣ ਜਾਂਦਾ ਹਾਂਜੀ ਹਾਂਜੀ 350 ਰੁਪਏ ਦਾ ਲੀਟਰ ਵਾਗਲੇ ਨੇ ਕਰਨਾ ਕੀ ਆ ਕੁਝ ਨਹੀਂ ਮਿਲਣਾ। ਪਾਸ਼ਾ ਜੀ ਚੀਨੀ ਦਾ ਹੁਣ ਕੀ ਬਣੂਗਾ ਚੀਨੀ ਦਾ? ਚੀਨੀ ਅੱਲਾ ਖੈਰ ਕਰੇ ਜੀ ਚੀਨੀ ਤੇ ਜਿਹੜੀ ਆ ਮੇਰੇ ਖਿਆਲ ਦੇ ਵਿੱਚ ਨਾ ਆਪਣੇ ਮੁਲਕ ਵਾਲੇ ਤੇ ਚੰਗੇ ਹੋਣ ਤੇ ਉਹ ਜਿਹੜੀ ਉਹ ਚਕੰਦਰ ਦੀ ਬਣ ਜਾ ਕਦੇ ਚਕੰਦਰ ਹੀ ਬੀਜ ਲੈਣ ਸਹੀ ਜੀ ਉਹ ਕਦੇ ਸੋਲਾ ਕੰਮ ਪੈਂਦਾ ਤਾਂ ਚੀਨੀ ਵਾਲਾ ਹਾਲ ਮਾੜਾ ਹੀ ਆ ਹੁਣ 200 ਨੂੰ ਕਿਲੋ ਤਾਂ ਪਹੁੰਚੂ ਨੂੰ ਫਿਰਦੀ ਆ ਸਾਡੀ ਹੀ ਬਣਾਈ ਹੋਈ ਆ ਸਾਨੂੰ ਨਹੀਂ ਲੱਭਣ ਦੇਹੀ। ਇਹ ਜਿਹਨਾਂ ਨੇ ਸਟਾਕ ਕੀਤੀ ਆ ਉਹਨਾਂ ਦਾ ਕੀ ਹਿਸਾਬ ਕਿਤਾਬ ਆ ਕੀ? ਉਹਨਾਂ ਨੂੰ ਤਾਂ ਜੀ ਇਹ ਮੁਲਕ ਵਾਲਿਆਂ ਨੇ ਨਹੀਂ ਪੁੱਛਣਾ ਉਹਨਾਂ ਨੂੰ ਤਾਂ ਰੱਬ ਹੀ ਪੁੱਛੂਗਾ। ਅਗਲੇ ਜਹਾਨ ਤੇ ਹੀ ਆਸ ਰੱਖੋ ਮੁਲਕ ਵਾਲਿਆਂ ਦੇ ਵਾਸਤੇ ਰਿਹਾ ਹੀ ਨਹੀਂ ਹੁਣ ਵੀ ਉਹ ਉਹਨਾਂ ਨੂੰ ਕੋਈ ਪੁੱਛਣਾ ਰੱਬ ਤੇ ਹੀ ਆਸ ਰੱਖੋ ਉਹ ਹੀ ਪੁੱਛੂਗਾ ਇਨਸ਼ਾਅੱਲਾ ਇਸ ਲਈ ਹਾਂਜੀ। ਪਾਸ਼ਾ ਜੀ ਇਹ ਜਿਹੜੇ ਮੁਲਕ ਤੋਂ ਬਾਹਰ ਜਾਂਦੇ ਆ ਕੰਮ ਕਰਨ ਇਹ ਕੀ ਵਜ੍ਹਾ ਹੈ? ਭਾਈ ਉਹ ਮੁਲਕ ਤੋਂ ਬਾਹਰ ਹਰ ਬੰਦੇ ਦਾ ਜੇਨ ਇਹ ਆ ਵੀ ਸਾਡੇ ਕੋਲ 10 ਰੁਪਈਏ ਜ਼ਿਆਦਾ ਬਣ ਜਾਣ ਤੇ ਅਸੀਂ ਉੱਧਰ ਜਾ ਕੇ ਕੋਈ 10 ਰੁਪਈਏ ਜੋੜ ਲਈਏ। ਉੱਧਰ ਵੀ ਹੁਣ ਪੂਰੀ ਇੰਨੇ ਹਾਲਾਤ ਮਾੜੇ ਹੋ ਗਏ ਆ ਵੀ 14-14 ਸ਼ਾਮੀ ਭਾਈ 15-15, 20-20 ਘੰਟੇ ਕੰਮ ਕਰਾਉਂਦੇ ਆ। ਹਾਂਜੀ ਉੱਥੇ ਤੁਸੀਂ ਦੇਖ ਲਓ ਵੀ ਲਾਈਨਾਂ ਦੇ ਵਿੱਚ ਲੋਕ ਲੱਗੇ ਹੋਏ ਆ ਬੱਸਾਂ ਉਡੀਕਦੇ ਮੁੜ ਕੇ ਬੱਸਾਂ ਕੰਮ 'ਤੇ ਲਾਹ ਕੇ ਆਉਂਦੀਆਂ ਮੁੜ ਕੇ ਲੈ ਕੇ ਆਉਂਦੀਆਂ। ਅੱਲਾ ਜਾਣਦਾ ਜਿੰਨੀ ਲੋਕ ਉੱਥੇ ਬਾਹਰ ਜਾ ਕੇ ਮਿਹਨਤ ਕਰਦੇ ਆ ਹਾਂਜੀ ਉਹਦੇ ਨਾਲ ਅੱਧੀ ਇੱਥੇ ਕੰਨ ਨਾ ਹਾਂਜੀ ਤੇ ਤੁਸੀਂ ਯਕੀਨ ਕਰੋ ਚੰਗੀ ਰੋਟੀ ਖਾ ਸਕਦੇ ਆ। ਹਾਂਜੀ ਤੇ ਉਹ ਬਾਹਰੋਂ ਜਦੋਂ 10 ਰੁਪਈਏ ਲਿਆਉਂਦੇ ਆ ਪਿੰਡ ਫਿਰ ਲੱਠਾ ਪਾ ਕੇ ਇੱਦਾਂ ਫਿਰਦੇ ਆ ਜਿੱਦਾਂ ਤਾਜ਼ੇ ਕਬਰ 'ਚੋਂ ਨਿਕਲ ਕੇ ਆਏ ਹੁੰਦੇ ਆ ਉਹ ਐਂ ਆਕੜ ਆਕੜ ਕੇ ਫਿਰਦੇ ਆ ਵੀ ਖਰੇ ਕਿਸੇ ਨੇ ਲੱਠਾ ਦੇਖਿਆ ਹੀ ਨਹੀਂ ਬਿਲਕੁਲ। ਤੇ ਜੇ ਤੁਸੀਂ ਉਹਨਾਂ ਨੂੰ ਬਾਹਰ ਵੇਖ ਲਵੋ ਤੁਸੀਂ ਯਕੀਨ ਕਰਿਓ ਉੱਥੇ ਕੱਪੜਾ ਪਾਉਣਾ ਨਸੀਬ ਹੀ ਨਹੀਂ ਹੁੰਦਾ ਕਿਸੇ ਬੰਦੇ ਨੂੰ ਬਿਲਕੁਲ। ਇਹ ਹਾਲਾਤ ਆ ਬਾਕੀ ਹੁਣ ਕੋਸ਼ਿਸ਼ ਇਹ ਹੀ ਆ ਕੋਈ 10 ਰੁਪਈਏ ਜੁੜ ਜਾਣ ਤੇ ਜੁੜਨੇ ਵਾਲਾ ਹੁਣ ਕੰਮ ਰਿਹਾ ਨਹੀਂ ਨਹੀਂ ਰਿਹਾ ਮਹਿੰਗਾਈ ਪਿੱਛੇ ਜੇ ਕੋਈ ਬਾਹਰੋਂ ਬੰਦਾ ਲੱਖ ਲੈਂਦਾ ਨਾ ਹਾਂਜੀ ਤੇ ਉਹਦੇ ਘਰ ਦਾ ਸ਼ਾਮੀ ਭਾਈ ਖਰਚਾ ਹੀ ਤਕਰੀਬਨ 50,000 ਰੁਪਈਆ 70,000 ਬਿਲਕੁਲ ਤੇ ਉਹ ਕੀ ਉਹਨੇ ਜੋੜਨਾ ਵਿਚਾਰੇ ਨੇ ਅੱਗੇ ਖਰਚੇ ਸੀਗੇ ਥੋੜੇ ਪਿੱਛੋਂ ਕਮਾਈ ਵੀ ਭਾਵੇਂ ਥੋੜੀ ਸੀ ਉਹ ਜੁੜਦੀ ਸੀ ਹੁਣ ਜੁੜਦੀ ਕੋਈ ਨਹੀਂ ਨਹੀਂ ਜੁੜਦੀ ਹਾਂਜੀ ਹੁਣ ਤਾਂ ਦਾ ਰੋਟੀ ਪੂਰੀ ਹੋ ਰਹੀ ਹੈ ਸਹੀ ਗੱਲ। ਆਪਣੇ ਪਾਸ਼ਾ ਜੀ ਜਿਹੜੇ ਆਪਣੇ ਸਿਆਣੇ ਲੋਕ ਸੀਗੇ ਉਹ ਕੰਮ ਕਰਦੇ ਆ ਠੀਕ ਆ ਜਿਹੜੀ ਹੁਣ ਵਾਲੀ ਮਢੀਰਵਾ ਇਹ ਕਰਦੀ ਕੰਮ ਸਹੀ ਆ ਜ਼ਿਮੀਂਦਾਰੇ ਦਾ? ਦੇਖੋ ਜੀ ਇਹ ਜਿਹੜਾ ਕੰਮ ਧੰਦਾ ਨਾ ਪੁਰਾਣੇ ਬੰਦੇ ਸੀ ਜਿਹੜੇ ਉਹ ਬਹੁਤ ਚੰਗੇ ਸੀ ਬਹੁਤ ਸਕੂਨ ਨਾਲ ਕੰਮ ਕਰਦੇ ਸੀ ਤੇ ਬਹੁਤ ਇਤਮਾਦ ਨਾਲ ਕੰਮ ਕਰਦੇ ਸੀਗੇ ਤੇ ਉਹਨਾਂ ਦੇ ਕੰਮ ਦੇ ਵਿੱਚ ਬਰਕਤ ਸੀ। ਆਹ ਜਿਹੜੀ ਨਵੀਂ ਮਢੀਰ ਹੈ ਨਾ ਤੁਸੀਂ ਯਕੀਨ ਕਰਿਓ ਅਸੀਂ ਆ ਇਕੱਠੇ ਕਰਕੇ ਰਜਵਾਏ ਤੇ ਲਗਾਏ ਆ ਸਹੀ ਆ ਅਸੀਂ ਜਾ ਕੇ ਘੋਗੇ ਉਤਰੇ ਆ ਤੇ ਮਢੀਰ ਜਿਹੜੀ ਬਸ਼ੀਰਾਬਾਦ ਪਹੁੰਚੀ ਸੀ ਸਕੂਟਰਾਂ ਦੇ ਉੱਤੇ 2-2 ਮੋਬਾਈਲ ਆ ਪਾਹੇ ਜੇਬੀਆਂ 'ਚ ਮੋਟਰਸਾਈਕਲ ਹਰ ਇੱਕ ਦੇ ਕੋਲ ਆ ਤੇ ਕਈ ਜਿਹੜੀ ਆ ਇਹਨਾਂ ਦੇ ਕੋਲ ਫੜੀ ਹੋਈ ਤੁਸੀਂ ਯਕੀਨ ਕਰਿਓ ਉਹ ਕਈ ਤੁਸੀਂ ਉਹਦੇ ਨਾਲ ਇੱਕ ਨਿਕਾ ਜਿਹਾ ਫੋਰਸ ਵੀ ਨਹੀਂ ਚੁੱਕ ਸਕਦੇ ਇੰਨੀਆਂ ਇੰਨੀਆਂ ਚੱਪਾ ਚੱਪਾ ਦੀਆਂ ਕਹੀਆਂ ਅਸੀਂ ਲਾਇਕ ਹੋ ਗਏ ਆ ਤੇ ਬੋਲਣ ਬਸ਼ੀਰਾਬਾਦੋਂ ਰਹੇ ਇਹ ਇਹਨਾਂ ਨੇ ਕੀ ਕਰਨਾ ਨਵੀਂ ਮਢੀਰ ਨੇ ਕੱਖ ਨਹੀਂ ਇਹਨਾਂ ਨੇ ਕਰਨਾ ਆਹ ਸਵਾਏ ਮੋਬਾਈਲਾਂ ਨੇ ਤੇ ਸਕੂਟਰਾਂ ਨੇ ਇਹਨਾਂ ਨੂੰ ਤਬਾਹ ਕਰ ਦਿੱਤਾ ਕੌਮ ਜਾਂ ਸਕੂਟਰ ਤੇ ਆ ਜਾਂ ਮੋਬਾਈਲ ਤੇ ਲੱਗੀ ਹੋਈ ਆ ਉਹ ਪੁਰਾਣੇ ਬੰਦੇ ਤਾਂ ਬਹੁਤ ਚੰਗੇ ਸੀ ਸਾਈ ਸਾਈ ਦਿਹਾੜੀ ਹਾਲ ਵਾਹੁਣੇ ਫਲੇ ਵਾਹੁਣੇ ਜ਼ਿਮੀਂਦਾਰੇ ਕਰਨੇ ਉਹਨਾਂ ਵਰਗੀ ਕੌਣ ਕਰ ਸਕਦਾ ਭਾਈ ਸਹੀ ਆ ਤੇ ਜੇ ਇਹਨਾਂ ਨੂੰ ਕੋਈ ਕੰਮ ਕਰ ਲਓ ਇਹ ਕਹਿੰਦੇ ਪਿੰਡ 'ਚ ਕੰਮ ਹੀ ਨਹੀਂ ਕਰਨਾ ਅਸੀਂ ਬਾਹਰ ਚੱਲੇ ਆਹੋ ਇਹ ਬਾਹਰ ਦਾ ਤੁਹਾਨੂੰ ਮੈਂ ਦੱਸੀ ਤਾਂ ਹੈਗੀ ਗੱਲ ਵੀ ਬਾਹਰ ਜਾ ਕੇ ਕਿਸੇ ਨੇ ਕਿਹੜਾ ਦੇਖਣਾ ਉੱਥੇ ਕਮਰੇ 'ਚ ਸੁੱਤੇ ਰਹਿਣਾ ਸੁੱਤਿਆਂ ਨੇ ਉੱਥੋਂ 3-4 ਸਾਲੀ ਘਾਨੂੰ ਆ ਜਾਣਾ ਤੇ ਉੱਤੋਂ ਮੁਕੱਦਰ ਮਾੜੇ ਜਿਹੜੀ ਕੋਈ ਲੜ ਲੱਗ ਜਾਣੀ ਉਹ ਕਹਿਣਾ ਲਓ ਜੀ ਮੁੰਡਾ ਵਿਆਹ ਤਾਂ ਮੁੰਡਾ ਬਾਹਰ ਗਿਆ ਤੇ ਉਹ ਜਦੋਂ ਬਾਹਰੋਂ ਆਣ ਕੇ ਮੁੜ ਕੇ ਅੱਲਾ ਖੈਰ ਕਰੇ ਉਹ ਘਰੇ ਬਹਿ ਜਾਂਦਾ ਵਾ ਉਹ ਪਿਛਲਿਆਂ ਨੂੰ ਵੀ ਸਿਆਪਾ ਤੇ ਅਗਲਿਆਂ ਨੂੰ ਵੀ ਸਿਆਪਾ ਦੋਵੇਂ ਘਰ ਹੀ ਰੋਈ ਜਾਂਦੇ ਆ ਉਹ ਘਰ ਦੇ ਕਹਿੰਦੇ ਭਾਂਡੇ ਚੁੱਕ ਕਦੇ ਉਹਨਾਂ ਬਾਹਰ ਹੋ ਜਾ ਤੇ ਉਹ ਪਿਛਲੇ ਕਹਿੰਦੇ ਅਸੀਂ ਫਸ ਗਏ ਅਗਲੇ ਕਹਿੰਦੇ ਅਸੀਂ ਫਸ ਗਏ ਇਸੇ ਕੰਮ 'ਚ ਰਹਿੰਦਾ ਹਾਂ। ਹੁਣ ਦੀ ਮਢੀਰ ਦਾ